ਜੀ ਭਾਅ ਜੀ, ਤੁਸੀਂ ਸ਼ਰਾਬ ਪੀ ਕੇ ਜਿਹੜੀ ਇੰਨੀ ਫਾਸਟ ਗੱਡੀ ਲੈ ਕੇ ਕਿਉਂ ਲਿਆ? ਕੁਛ ਨਹੀਂ ਜੀ, ਅਤੇ ਸ਼ਰਾਬ ਤੁਸੀਂ ਪੀਤੀ ਹੋਈ ਹੈ? ਸ਼ਰਾਬ ਤੁਸੀਂ ਇੰਨੀ ਸ਼ਰਾਬ ਪੀਤੀ ਹੋਈ ਹੈ? ਚਾਰ ਬੰਦੇ ਗਵਾਹ ਨੇ, ਮੇਰੀ ਗੱਲ ਫੋਲੋ ਕਰੋ। ਆਹ ਦੇਖੋ, ਖੜੀ ਗੱਡੀ ਦੇ ਵਿੱਚ ਤੁਸੀਂ ਲਿਆ ਕੇ ਟੱਕਰ ਮਾਰੀ। 25 ਦੀ ਸਪੀਡ ਕਿਹੜੀ ਹੁੰਦੀ? ਤੁਸੀਂ 20 ਦੀ ਹੋਵੇ, 25 ਦੀ ਹੋਵੇ, ਤੁਸੀਂ ਸ਼ਰਾਬ ਇੰਨੀ ਤੁੱਚ ਪੀਤੀ ਹੋਈ ਹੈ? ਮੈਡੀਕਲ ਹੁਣ ਕਰਾ ਲਈ ਆਪਾਂ ਤੁਹਾਡਾ? ਚਲੋ ਮੈਡੀਕਲ ਕਰਾ ਲੈਣੇ ਆਪਾਂ ਹੁਣ। ਤੁਸੀਂ ਮੈਡੀਕਲ ਕਿਉਂ ਨਹੀਂ ਕਰਾਉਂਦੇ? ਲਾਓ ਇਹਨਾਂ ਦੀ ਗੱਡੀ ਥਾਣੇ, ਆ ਗੱਡੀ ਥਾਣੇ ਲੈ ਜਾਂਦੇ ਆ, ਜੋ ਬਣੀ ਕਾਰਵਾਈ ਉਹ ਕਰ ਲਾਂਗੇ ਆਪਾਂ। ਚਲੋ ਬੰਦਾ ਵੇਖੋਗੇ, ਬੰਦਾ ਇੰਨੀ ਸਪੀਡ ਨੇ, ਇੰਨੀ ਟੋਟਲ ਥੋੜ੍ਹੀ ਬੇਚਾਰੇ ਦੇ ਰਿਕਸ਼ੇ ਦੇ ਵਿੱਚ ਗਰੀਬ ਬੰਦੇ ਗੱਡੀ ਲੋਕ ਕਰ ਦੇ ਭਾਜੀ ਗੱਲ। ਮੈਡੀਕਲ ਕਰਾ ਲਓ, ਸਾਰੇ ਟੱਚ ਹੋ ਜਾਏਗੀ। ਪਿੱਛੇ ਰਿਕਸ਼ੇ ਵਾਲੇ ਵਿਚਾਰੇ ਲੱਤ ਟੁੱਟ ਗਈ, ਉਹ ਬੜਾ ਲੰਮਾ। ਵਿਅਕਤੀ ਨੇ ਜਿਹੜਾ ਦਾਰੂ ਵੀ ਪੀਤੀ ਹੋਈ ਆ, ਲੇਕਿਨ ਪੁਲਿਸ ਜਿਹੜਾ ਕੋਈ ਵੀ ਗੱਲਬਾਤ ਨਹੀਂ ਕਰਨ ਦੇ ਰਹੀ। ਮੇਰੀ ਗੱਲ ਸੁਣ ਲਓ ਪਹਿਲਾਂ, ਸੀ ਮੈਂ ਫੋਨ ਲਾਇਆ ਤੁਹਾਨੂੰ, ਤੁਹਾਡੇ ਨਾਲ ਗੱਲ ਹੋਈ ਨਾ। ਜਦੋਂ ਮੈਂ ਆਇਆ ਇੱਥੇ ਲੜਾਈ ਵਾਲਾ ਮਾਹੌਲ ਬਣਿਆ ਸੀ, ਮੈਂ ਉਹਨੂੰ ਸਾਈਡ ਤੇ ਕੱਢਿਆ। ਲੜਾਈ ਨਹੀਂ ਹੋਈ ਯਾਰ, ਕਿਹੜਾ ਮਾਲਕ ਨੂੰ ਸੱਤ ਨੂੰ ਯਾਰ, ਇੱਕ ਮਿੰਟ ਮੈਂ ਉਹਨੂੰ ਸਾਈਡ ਤੇ ਕੱਢਿਆ। ਮੈਂ ਕਿਹਾ ਯਾਰ ਤੂੰ ਇੱਥੇ ਸਾਈਡ ਤੇ ਖੜਾ, ਭਾਈ ਬੰਦਿਆਂ ਨੇ ਦੱਸਿਆ
ਮੇਰਾ ਨਾਮ ਸੁਰੇਸ਼ ਸ਼ਰਮਾ ਹੈ, ਗੱਡੀ ਮੇਰੀ ਹੈ, ਮੇਰੇ ਨਾਂ ਤੇ ਹੈਗੀ ਆ। ਤੇ ਇੱਦਾਂ ਕਿਸੇ ਨਾਲ ਦਿਹਾਤੀ ਹੋਣ ਸਭ ਠੀਕ ਆ ਸਾਡੇ ਕੋਲ, ਮੰਨ ਲਓ ਇਹ ਤਾਂ ਇੱਕ ਡਰਾਈਵਰ ਹੈ, ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਡੀ ਬਾਈ ਚਾਂਗ ਗਲਤੀ ਹੋ ਜਾਏ ਤੁਹਾਨੂੰ ਕੋਈ ਕੁੱਟਣ ਲੱਗ ਜਾਏ, ਗਲਤ ਚੀਜ਼ ਹੈ ਤਾਂ ਗਲਤ ਹੀ ਹੈ, ਨੁਕਸਾਨ ਤਾਂ ਪੂਰਾ ਨਹੀਂ ਹੋਣਾ। ਇੱਧਰ ਕਿੰਨੀ ਹਾਈ ਸਪੀਡ ਚੱਲ ਜੂਗੀ ਤੁਸੀਂ ਦੱਸੋ, ਲੋਕਲ ਕਿੰਨੀ ਹਾਈ ਸਪੀਡ ਚੱਲ ਜੂਗੀ? ਭਾਅ ਜੀ ਕੀ ਨਾਮ ਹੈ ਤੁਹਾਡਾ? ਭਾਅ ਜੀ ਮੇਰਾ ਨਾਮ ਰਾਹੁਲ ਭਗਤ ਹੈ, ਮੈਂ ਘਰੋਂ ਆਇਆ ਸੀਗਾ ਭਾਅ ਜੀ, ਗੱਡੀ ਇੱਥੇ ਲਾਈ ਹੈ ਘਰਦਿਆਂ ਨੂੰ ਉਤਾਰ ਰਿਹਾ ਸੀਗਾ, ਇਹਨੇ ਪਿੱਛੋਂ ਦੀ ਗੱਡੀ ਲਿਆ ਕੇ ਬਹੁਤ ਜ਼ਿਆਦਾ ਸਪੀਡ 'ਤੇ ਗੱਡੀ ਸੀ, ਇਹਨੇ ਜਿਹੜੀ ਗੱਡੀ ਵਿੱਚ ਮਾਰੀ, ਇਹਨੇ ਸ਼ਰਾਬ ਇੰਨੀ ਪੀਤੀ ਹੋਈ ਹੈ ਤਾਂ ਕੋਈ ਆਊਟ ਆਫ ਕੰਟਰੋਲ ਹੋ ਗਈ ਗੱਡੀ, ਤਾਂ ਗੱਡੀ ਪੂਰੀ ਸੜਕ ਦੇ ਉੱਤੇ ਘੁੰਮੀ ਹੈ ਜੀ। ਪਹਿਲਾਂ ਇਹਨੇ ਰਕਸ਼ੇ ਵਾਲੇ ਨੂੰ ਮਾਰਿਆ, ਰਕਸ਼ੇ ਵਾਲੇ ਦਾ ਤੁਸੀਂ ਹਾਲ ਦੇਖ ਸਕਦੇ ਹੋ, ਅੱਧ ਮਰਿਆ ਹੋਗਾ ਰਕਸ਼ੇ ਵਾਲਾ, ਠੀਕ ਹੈ। ਉਸ ਤੋਂ ਮੰਮੀ ਦੇ ਬੱਚੀ ਬਹੁਤ ਜ਼ੋਰ ਦੀ ਲੱਕ ਦੇ ਵਿੱਚ, ਮੰਮੀ ਨੂੰ ਹੁਣ ਹੋਸਪਿਟਲ ਲੈ ਕੇ ਗਏ ਆ, ਠੀਕ ਹੈ। ਉਸ ਤੋਂ ਬਾਅਦ ਇਹ ਸ਼ਰਾਬ ਪੀਤੀ ਹੈ, ਸ਼ਰਾਬ ਪੀਤੀ ਧੌਂਸ ਦੇ ਰਿਹਾ ਬੰਦੇ ਬੁਲਾ ਕੇ ਇੱਥੇ, ਹੁਣ ਇਹਦੀ ਬੰਦੀ ਕਾਰਵਾਈ ਕੀਤੀ ਜਾਵੇ, ਅਸੀਂ ਨਹੀਂ ਬਖਸ਼ਣਾ ਇਹਨੂੰ। ਇਹਨੇ ਭਾਅ ਜੀ ਦਾਰੂ ਪੀਤੀ ਬਹੁਤ ਜ਼ਿਆਦਾ, ਇਹਨੂੰ ਸੁਰਤ ਨਹੀਂ ਹੈਗੀ ਕਿਸੇ ਚੀਜ਼ ਦੀ, ਇਹ ਗੱਡੀ ਇਹਦੇ ਹੱਥ 'ਚੋਂ ਆਊਟ ਆਫ ਕੰਟਰੋਲ ਹੋ ਗਈ, ਇਹਦੇ ਕੋਲ ਕੰਟਰੋਲ ਨਹੀਂ ਕੀਤੀ ਗਈ ਗੱਡੀ। ਪਹਿਲਾਂ ਇਹਨੇ ਭਈਆ ਮਾਰਿਆ ਰਕਸ਼ੇ ਵਾਲਾ, ਉਹ ਵੀ ਇੱਥੇ ਟਿੱਕਿਆ ਪਿਆ, ਉਹ ਵੀ ਅੱਧ ਮਰਿਆ ਹੋਇਆ। ਉਸ ਤੋਂ ਬਾਅਦ ਇਹਨੇ ਮੇਰੀ ਗੱਡੀ ਦੇ ਵਿੱਚ ਗੱਡੀ ਬੰਦੇ ਦੀ ਲੱਤ ਟੁੱਟ ਗਈ, ਦੇਖੋ ਜੀ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਐਸਪੀ ਦਾ ਜਿਹੜਾ ਮੇਰੀ ਮਾਂ ਦੇ ਡੈਥ ਹੋ ਗਈ, ਮਾਂ ਦੇ ਲੱਗੀ ਹੈ ਜੀ, ਮੇਰੀ ਮਾਂ ਦੇ ਲੱਗੀ ਹੈ ਜੀ, ਮੇਰੀ ਮਾਂ ਦੇ ਸੱਟ ਲੱਗੀ ਹੈ, ਇਹ ਮਾਲਕ ਨੇ ਕਿਹਾ ਉਹ ਸਾਨੂੰ ਧੌਂਸ ਦੇ ਰਿਹਾ, ਬਾਹਰ ਨਿਕਲ ਕੇ ਧੌਂਸ ਦੇ ਰਿਹਾ ਸਾਨੂੰ, ਇਹਦਾ ਇੱਕ ਮਸਲਾ ਹੱਲ ਹੈ, ਉਹ ਸਾਨੂੰ ਧੌਂਸਾਂ ਦੇ ਰਿਹਾ ਕਿ ਮੈਂ ਇਹ ਕਰਦਾ ਮਸਲਾ ਹੱਲ, ਆਪਾਂ ਤਾਂ ਇਹੀ ਆਪਾਂ ਠੀਕ ਕਰਾ ਸਕਦੇ ਹਾਂ, ਜਿਹੜਾ ਬੰਦਾ ਮਰ ਜਾਂਦਾ ਬੰਦਾ ਮਰ ਗਿਆ ਉਹ ਕਿਤੋਂ ਠੀਕ ਕਰਾਉਣਾ।